ਕਰ ਨਹੀਂ ਸਕਦੇ ਜੇ ਕਿਸੇ ਕੰਪਨੀ ਦੇ ਬਣਾਏ ਹੁੰਦੇ ਦੁਬਾਰਾ ਤੜਵਾ ਕੇ ਬਣਾ ਲੈਂਦੇ ਇਹਨਾਂ ਦੇ ਕੱਦ ਕਾਠ ਤੇ ਨਾ ਜਾਇਆ ਜੇ ਇਹਨਾਂ ਨੂੰ ਜੋ ਫਨ ਜੋ ਕਲਾ ਪਰਮਾਤਮਾ ਨੇ ਨਜ਼ਰ ਅਨਾਜ ਕੀਤੀ ਹੈ ਇਹ ਆਪਣੇ ਫਨ ਦੇ ਕਮਾਲ ਦੇ ਕਲਾਕਾਰ ਨੇ ਇਹਨਾਂ ਨੂੰ ਤੁਸੀਂ ਅਕਸਰ ਟੀਵੀ ਤੇ ਨੰਦੂ ਕਾ ਚਿਰਾਗ ਬੋਲ ਸ਼ਰੀਕਾਂ ਦੇ ਮਾਮਲਾ ਗੜਬੜ ਕੀ ਬਣੋ ਦੁਨੀਆ ਦਾ ਆਸਰਾ ਪਿਆਰ ਦਾ ਉੱਚਾ ਦਰ ਬਾਬੇ ਨਾਨਕ ਦਾ ਇਹਨਾਂ ਪੰਜਾਬੀ ਫਿਲਮਾਂ 'ਚ ਇਹਨਾਂ ਨੂੰ ਤੁਸੀਂ ਵੇਖਿਆ ਤੇ ਇਹ ਇੱਕ ਵਾਰੀ ਸਾਨੂੰ ਮੌਕਾ ਮਿਲਿਆ ਮਹਾਰਾਸ਼ਟਰ ਦੇ ਵਿੱਚ ਪ੍ਰੋਗਰਾਮ ਕਰਨ ਦਾ ਉੱਥੇ ਇੱਕ ਉਰਦੂ ਦੇ ਸ਼ਾਇਰ ਮੁਸ਼ਾਇਰੇ ਦੇ ਵਿੱਚ ਆਏ ਹੋਏ ਸੀ ਉੱਥੇ ਸਾਡਾ ਪ੍ਰੋਗਰਾਮ ਸੀਗਾ ਪੰਜਾਬੀ ਕਮਿਊਨਿਟੀ ਵੱਲੋਂ ਉੱਥੇ ਇਹਨਾਂ ਦਾ ਝਗੜਾ ਹੋ ਗਿਆ ਇੱਕ ਉਰਦੂ ਦੇ ਸ਼ਾਇਰ ਨਾਲ ਉਹ ਉਰਦੂ ਦਾ ਸ਼ਾਇਰ ਕਹਿੰਦਾ ਤੁਹਾਡੇ ਪੰਜਾਬੀ ਦੇ ਵਿੱਚ ਕੀ ਪੰਜਾਬੀ ਸ਼ਾਇਰੀ ਹੈ ਮੈਨੂੰ ਤਾਂ ਕਹਿੰਦਾ ਕੋਈ ਚੰਗੀ ਨਹੀਂ ਲੱਗੀ ਇਹ ਕਹਿੰਦਾ ਵੀ ਤੈਨੂੰ ਕਿਵੇਂ ਨਹੀਂ ਚੰਗੀ ਲੱਗਦੀ ਉਹ ਕਹਿੰਦਾ ਪਤਾ ਨਹੀਂ ਕੀ ਕੁਛ ਜੋੜੀ ਜਾਂਦੇ ਆ ਮੈਨੂੰ ਤਾਂ ਸਮਝ ਨਹੀਂ ਆਉਂਦਾ ਬਾਰੀ ਬਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦਾ ਚਰਖਾ ਇੱਕ ਦਿਨ ਕੱਤਿਆਂ ਨਾਲ ਪੈ ਗਈ ਨਹਿਰ ਦੀ ਪਟੜੀ ਵੀ ਏਦਾਂ ਦੇ ਗਾਣੇ ਉਹ ਗਾਉਂਦੇ ਆ ਕਹਿੰਦਾ ਜੀ ਏਦਾਂ ਦੀ ਗੱਲ ਨਹੀਂ ਜੇ ਤੁਹਾਨੂੰ ਬਾਹਲਾ ਆਪਣੇ ਉਰਦੂ ਤੇ ਮਾਣ ਹੈ ਨਾ ਜੇ ਤੁਹਾਨੂੰ ਪ੍ਰਾਊਡ ਹੈ ਆਪਣੇ ਉਰਦੂ ਤੇ ਮੇਰੇ ਨਾਲ ਥੋੜ੍ਹੀ ਜਿਹੀ ਗੱਲ ਕਰੋ ਸਟੇਜ ਤੇ ਗੱਲ ਕਰਦੇ ਆ ਤੁਸੀਂ ਉਰਦੂ ਤੋਂ ਸ਼ੇਰ ਬੋਲੋ ਤੇ ਮੈਂ ਉਹਦਾ ਪੰਜਾਬੀ ਅਨੁਵਾਦ ਕਰਦਾ ਦੇਖੋ ਪੰਜਾਬੀ ਕਿੱਥੋਂ ਤੱਕ ਪਹੁੰਚਦੀ ਹੈ ਇਹਨਾਂ ਨੇ ਪਿੱਛੇ ਜੇ ਪ੍ਰਾਈਮ ਮਿਨਿਸਟਰ ਸਾਹਿਬ ਆਏ ਉਹਨਾਂ ਦਾ ਪੰਜਾਬੀ ਟਰਾਂਸਲੇਟ ਕਰਕੇ ਦਿਖਾਇਆ ਇਹਨਾਂ ਨੇ ਵੈਸੇ ਯਕੀਨ ਨਹੀਂ ਆਉਂਦਾ ਕੱਦ ਘੱਟ ਵੇਖ ਕੇ ਵੀ ਇੱਦਾਂ ਥੱਲੇ ਵੀ ਹੈਗਾ ਜਿਹੜਾ ਦੇਖਦਾ ਨੀ ਨਲਕਾ ਨੀ ਹੁੰਦਾ ਜੀ ਹੈਡ ਪੰਪ ਲਓ ਜੀ ਇਹ ਹੁਣ ਮੈਂ ਤੁਹਾਡੀ ਗੁਜ਼ਾਰਿਸ਼ ਇਹਨਾਂ ਨੂੰ ਕਰਾਂਗਾ ਆਪਣੀ ਗੁਜ਼ਾਰਿਸ਼ ਕਿ ਜੋ ਇਹਨਾਂ ਨੇ ਗੁਲ ਖਿਲਾਏ ਨੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਉਰਦੂ ਦਾ ਪੰਜਾਬੀ ਬਣ ਕੇ ਵਿਖਾਇਆ ਉਹ ਇਹਨਾਂ ਨੂੰ ਅੱਜ ਵੀ ਗੁਜ਼ਾਰਿਸ਼ ਕਰਾਂਗਾ ਕਿ ਤੁਹਾਡੇ ਰੂਬਰੂ ਕਰਨ ਵੈਸੇ ਤਾਂ ਸਰਦੂਲ ਭਾਜੀ ਨੇ ਥੋੜ੍ਹੀ ਜਿਹੀ ਜ਼ਿਆਦਾ ਹੀ ਤਾਰੀਫ ਕਰਤੀ ਹੋ ਗਈ ਹੈ ਹੁਣ ਤਾਂ ਪਰ ਜੇ ਕਰ ਹੀ ਦਿੱਤੀ ਤਾਂ ਠੀਕ ਹੀ ਕੀਤੀ ਹੋਣੀ ਹੈ ਮੈਂ ਜਦੋਂ ਅਸੀਂ ਇੱਥੇ ਆਏ ਇੱਥੇ ਪਿਛਲੇ ਪਾਸੇ ਆਏ ਉਸ ਤੋਂ ਬਾਅਦ ਮੈਂ ਇੱਥੇ ਆ ਕੇ ਖੜਾ ਹੋਇਆ ਇੱਧਰ ਕੋਈ ਦੋ ਚਾਰ ਬੰਦੇ ਖੜੇ ਸੀ ਕਹਿੰਦੇ ਉਹ ਛੋਟੀ ਜਿਹੀ ਗਰਦਨ ਵਾਲਾ ਵੀ ਆਇਆ ਓਏ ਉਹਨਾਂ ਦੀ ਮਿਹਰਬਾਨੀ ਬੜੀ ਬੜੀ ਉਹਨਾਂ ਨੇ ਛੋਟੀ ਜਿਹੀ ਗਰਦਨ ਤਾਂ ਦੱਸੀ ਆ ਪਰ ਮੇਰੀ ਤਾਂ ਹੈ ਹੀ ਨਹੀਂ ਪਰ ਇਸ ਗਰਦਨ ਦੇ ਕਈ ਫਾਇਦੇ ਵੀ ਨੇ ਪਹਿਲਾ ਫਾਇਦਾ ਤਾਂ ਇਹ ਹੈ ਕਿ ਮੈਨੂੰ ਆ ਭਾਜੀ ਵਾਂਗੂ ਟਾਈ ਦੀ ਲੋੜ ਨਹੀਂ ਪੈਂਦੀ ਤੇ ਦੂਜਾ ਫਾਇਦਾ ਇਹ ਹੈ ਕਿ ਮੈਂ ਜਿੰਨੇ ਮਰਜ਼ੀ ਕਤਲ ਕਰਦਾ ਜਿੰਨੇ ਮਰਜ਼ੀ ਬੰਦੇ ਮਾਰਦਾ ਸਰਕਾਰ ਮੈਨੂੰ ਫਾਂਸੀ ਨਹੀਂ ਦੇ ਸਕਦੀ ਕਿਉਂਕਿ ਫਾਂਸੀ ਦਾ ਫੰਦਾ ਤਾਂ ਗਲੇ 'ਚ ਹੀ ਪੈਣਾ ਜੇ ਗਲਾ ਹੋਏਗਾ ਤਾਂ ਪਏਗਾ ਸੋ ਏਦਾਂ ਦੀਆਂ ਗੱਲਾਂ ਨੇ ਹਾਂਜੀ ਭਾਜੀ ਹਾਂਜੀ ਉਰਦੂ ਦੇ ਸ਼ੇਰ ਭਾਜੀ ਤੁਸੀਂ ਬੋਲੋਗੇ ਬੋਲੋ ਫਿਰ ਗੁਲਾਬੀ ਉਰਦੂ ਬੋਲੋ ਮੈਂ ਕਹਿੰਦਾ ਜੀ ਤੁਸੀਂ ਗੁਲਾਬੀ ਬੋਲੋ ਚਾਹੇ ਪਿੰਕ ਬੋਲੋ ਬੋਲੋ ਸਹੀ ਲਓ ਜੀ ਇਹ ਟਰਾਂਸਲੇਟ ਕਰਨਗੇ ਜੇ ਚੰਗਾ ਲੱਗਿਆ ਟਰਾਂਸਲੇਟ ਤਾਂ ਜ਼ਰੂਰ ਤਾੜੀ ਮਾਰਿਓ ਅਬਲਾ ਤਾਂ ਹੋਣਾ ਨਹੀਂ ਇਹਨਾਂ ਤੋਂ ਮੈਨੂੰ ਜਿੱਥੇ ਤੱਕ ਲੱਗਦਾ ਪਹਿਲਾਂ ਇੱਕ ਵਾਰੀ ਤਾੜੀ ਮਾਰ ਦਿਓ ਫਿਰ ਇਹ ਕਾਹਦੀ ਸ਼ੁਰੂਆਤ ਦੀ ਇਹ ਐਡਵਾਂਸ ਅੱਜ ਕੱਲ੍ਹ ਐਡਵਾਂਸ ਦਾ ਯੁੱਗ ਹੈ ਨਾ ਉਰਦੂ ਦਾ ਸ਼ੇਰ ਹੈ ਜੀ ਤੁਸੀਂ ਟਰਾਂਸਲੇਟ ਕਰੋ ਹਾਂਜੀ ਤੂੰ ਕਾਤਲ ਤੇਰੀ ਭਾਵੇਂ ਕਾਤਲ ਤੂੰ ਖੂਨੀ ਤੇਰੇ ਭਰਵੱਟੇ ਖੂਨੀ ਤੂੰ ਕਾਤਲ ਤੇਰੀ ਭਾਵੇਂ ਕਾਤਲ ਗੋਰੀ ਗਾਲ ਪੇ ਕਾਲਾ ਤਿਲ ਕਾਤਲ ਤੂੰ ਖੂਨੀ ਤੇਰੇ ਭਰਵੱਟੇ ਖੂਨੀ ਤੇਰੀ ਗਾਲ ਤੇ ਕਾਲਾ ਮੌਕਾ ਖੂਨੀ ਤੂੰ ਕਾਤਲ ਤੇਰੀ ਭਾਵੇਂ ਕਾਤਲ ਗੋਰੀ ਗਾਲ ਪੇ ਕਾਲਾ ਤਿਲ ਕਾਤਲ ਤੁਮ ਆਇਨਾ ਨਾ ਦੇਖਾ ਕਰੋ ਜ਼ਾਲਿਮ ਕਹੀਂ ਟਕਰਾ ਨਾ ਜਾਏ ਕਾਤਲ ਸੇ ਕਾਤਲ ਤੂੰ ਖੂਨੀ ਤੇਰੀਆਂ ਅੱਖਾਂ ਖੂਨੀ ਵਾਕਈ ਤੇਰੇ ਭਰਵੱਟੇ ਖੂਨੀ ਤੇਰੀ ਗੱਲ ਤੇ ਕਾਲਾ ਮੌਕਾ ਖੂਨੀ ਉਹ ਦੁਸ਼ਟੇ ਤੂੰ ਸ਼ੀਸ਼ਾ ਨਾ ਵੇਖਿਆ ਕਰ ਸਾਨੂੰ ਭੈ ਕਿਤੇ ਭੇੜ ਨਾ ਜਾਣ ਖੂਨੀ ਚ ਖੂਨੀ ਯਾਰ ਤਾੜੀ ਤਾਂ ਮਾਰ ਦੋ ਆ ਗਿਆ ਜੀ ਯਕੀਨ ਅਜੇ ਆਪ ਨਹੀਂ ਮਾਰੀ ਚਲੋ ਕਹਿ ਕੇ ਕਹਿ ਕੇ ਤੁਸੀਂ ਉਹਨਾਂ ਨੂੰ ਕਿਹਾ ਵੀ ਤਾੜੀ ਮਾਰੋ ਲਓ ਇੱਕ ਵਾਰੀ ਫੇਰ ਹਾਂਜੀ ਲਓ ਜੀ ਦੂਜਾ ਸ਼ੇਰ ਸੁੱਟਣ ਲੱਗੇ ਨੇ ਅਭੀ ਆਏ ਅਭੀ ਬੈਠੇ ਅਭੀ ਆਏ ਅਭੀ ਬੈਠੇ ਅਭੀ ਦਾਮਨ ਸੰਭਾਲਾ ਹੁਣੇ ਆਈ ਹੈ ਹਜੇ ਆਈ ਹੈ ਉਹ ਆਇਆ ਹੁਣੇ ਆਈ ਹੈ ਹੁਣੇ ਬੈਠੀ ਹੈ ਹੁਣੇ ਚੁੰਨੀ ਦਾ ਲੜ ਜਾ ਠੀਕ ਕੀਤਾ ਅਭੀ ਆਏ ਅਭੀ ਬੈਠੇ ਅਭੀ ਦਾਮਨ ਸੰਭਾਲਾ ਹੁਣੇ ਆਈ ਹੈ ਹੁਣੇ ਬੈਠੀ ਹੈ
ਹੁਣੇ ਚੁੰਨੀ ਦਾ ਲੜ ਜਾ ਠੀਕ ਹੀ ਅਭੀ ਆਏ ਅਭੀ ਬੈਠੇ ਅਭੀ ਦਾਮਨ ਸੰਭਾਲਾ ਤੁਹਾਰੀ ਜਾਉਂ ਜਾਉਂ ਨੇ ਖੁਦਾ ਕੀ ਕਸਮ ਮੇਰਾ ਤੋ ਦਮ ਨਿਕਾਲਾ ਹੁਣੇ ਆਈ ਹੈ ਹੁਣੇ ਬੈਠੀ ਹੈ ਹੁਣੇ ਚੁੰਨੀ ਦਾ ਲੜ ਜਾ ਠੀਕ ਕੀਤਾ ਉਹ ਤੇਰੀ ਜਾਨ ਜਾਨੇ ਰੱਬ ਦੀ ਸਹੁੰ ਸਾਡਾ ਸਾਹ ਹੀ ਕੱਢ ਲਿੱਤਾ ਹੁਣ ਤਾਂ ਨੀ ਮੈਂ ਕਿਹਾ ਤਾੜੀਆਂ ਮਾਰਨ ਵੋ ਕੰਘੀ ਕਰਤੇ ਹੈ ਔਰ ਖਮ ਨਿਕਲਤਾ ਹੈ ਉਹ ਚਾਤਾ ਬੰਦੇ ਨੇ ਤੇ ਬੱਟ ਨਿਕਲਦਾ ਤੇਰਾ ਭਲਾ ਹੋ ਜਾ ਤੇਰਾ ਵੋ ਕੰਘੀ ਕਰਤੇ ਹੈ ਔਰ ਖਮ ਨਿਕਲਤਾ ਹੈ ਇਧਰ ਹਮਾਰਾ ਘੁੱਟ ਘੁੱਟ ਕੇ ਖਿੱਚ ਖਿੱਚ ਕੇ ਦਮ ਨਿਕਲਤਾ ਹੈ ਉਹ ਚਾਟਾ ਬਾਉਂਦੇ ਨੇ ਤੇ ਬੱਟ ਨਿਕਲਦਾ ਮੇਰੀ ਛਾਤੀ ਚੋਸਾ ਅਟਕ ਅਟਕ ਨਿਕਲਦਾ ਵੋ ਕੰਘੀ ਕਰਤੇ ਹੈ ਔਰ ਖਮ ਨਿਕਲਤਾ ਹੈ ਇਧਰ ਹਮਾਰਾ ਘੁੱਟ ਘੁੱਟ ਕੇ ਖਿੱਚ ਖਿੱਚ ਕੇ ਦਮ ਨਿਕਲਤਾ ਹੈ ਯਾ ਇਲਾਹੀ ਯੇ ਮਾਜਰਾ ਕਿਆ ਹੈ ਨਾ ਉਨਕਾ ਖਮ ਨਿਕਲਤਾ ਹੈ ਨਾ ਹਮਾਰਾ ਦਮ ਨਿਕਲਤਾ ਹੈ ਉਹ ਚਾਟਾ ਬਾਉਂਦੇ ਨੇ ਤੇ ਬੱਟ ਨਿਕਲਦਾ ਮੇਰੀ ਛਾਤੀ ਚੋਸਾ ਅਟਕ ਅਟਕ ਨਿਕਲਦਾ ਹਾਏ ਰੱਬਾ ਓਇਆ ਕਹਾਣੀ ਕੀ ਹੈ ਨਾ ਉਹਨਾਂ ਦਾ ਬੱਟ ਨਿਕਲਦਾ ਤੇ ਨਾ ਸਾਡਾ ਝੱਟ ਨਿਕਲਦਾ ਸ਼ੁਕਰੀਆ ਜੀ ਜਿਹੜਾ ਤਾੜੀ ਖੁੱਲ ਕੇ ਮਾਰਦਾ ਕਰਿਆ ਦੋ ਦਿਨ ਐਸੇ ਵੀ ਆਏ ਚਾਰ ਦਿਨ ਕੀ ਜ਼ਿੰਦਗੀ ਮੇ ਦੋ ਦਿਹਾੜੇ ਅਜਿਹੇ ਵੀ ਆਣ ਚਾਰ ਦਿਹਾੜਿਆਂ ਦੀ ਜ਼ਿੰਦਗੀ ਚ ਦੋ ਦਿਨ ਐਸੇ ਵੀ ਆਏ ਚਾਰ ਦਿਨ ਕੀ ਜ਼ਿੰਦਗੀ ਮੇ ਮੇਰੇ ਪਹਿਲੂ ਮੇ ਤੂੰ ਬੈਠੇ ਤੇਰੇ ਪਹਿਲੂ ਮੇ ਮੈਂ ਬੈਠੂ ਦੋ ਦਿਹਾੜੇ ਅਜਿਹੇ ਵੀ ਆਣ ਚਾਰ ਦਿਹਾੜਿਆਂ ਦੀ ਜ਼ਿੰਦੜੀ ਚ ਤੇਰੇ ਕੁੱਛੜ ਚ ਮੈਂ ਬੈਠਾ ਮੇਰੇ ਕੁੱਛੜ ਚ ਤੂੰ ਬੈਠਾ ਅੱਛਾ ਇਹ ਤਾਂ ਹੋ ਗਿਆ ਹੋ ਗਿਆ ਜੇ ਮੈਂ ਗਾ ਕੇ ਕਵਾਂ ਕਹੋ ਤੁਸੀਂ ਨਾਲ ਗਾਓਗੇ ਜੇ ਨਾ ਗਾ ਹੋਇਆ ਜੇ ਗਾ ਹੋਇਆ ਇਹ ਤਾਂ ਤਾੜੀਆਂ ਦੱਸਣਗੀਆਂ ਲੜ ਜੂ ਪੇਚਾ ਲੜ ਗਿਆ ਰਿੰਗ ਜਿੰਗ ਰਿੰਗ ਜਿੰਗ ਬਰਸਾਤਾਂ ਮੇਂ ਕਨ ਮਨ ਕਲੀਆਂ ਦੇ ਵਿੱਚ ਰਿੰਗ ਜਿੰਗ ਰਿੰਗ ਜਿੰਗ ਬਰਸਾਤਾਂ ਮੇਂ ਠੰਡੀ ਠੰਡੀ ਰਾਤਾਂ ਮੇਂ ਕਨ ਮਨ ਕਨੀਆਂ ਦੇ ਵਿੱਚ ਰਾਤਾਂ ਠਰੀਆਂ ਠਰੀਆਂ ਦੇ ਵਿੱਚ ਰਿਮ ਜਿਮ ਰਿਮ ਜਿਮ ਬਰਸਾਤੋਂ ਮੇਂ ਠੰਡੀ ਠੰਡੀ ਰਾਤੋਂ ਮੇਂ ਹਮ ਅਕਸਰ ਸੋਚਾ ਕਰਤੇ ਹੈਂ ਬਸ ਅੱਗੇ ਮੈਂ ਹੀ ਦੱਸਦਾ ਸਾਰੇ ਰਸੂਲਪੁਰ ਵਾਲੇ ਕੀ ਸੋਚਦੇ ਹੁੰਦੇ ਦੱਸਦਾ ਕਿਨ ਮਿਨ ਕਣੀਆਂ ਦੇ ਵਿੱਚ ਰਾਤਾਂ ਠਰੀਆਂ ਠਰੀਆਂ ਦੇ ਵਿੱਚ ਇਹ ਸਾਰੇ ਸੋਚਦੇ ਰਹਿੰਦੇ ਨੇ ਕਿ ਬਾਪੂ ਦੀ ਮੰਜੀ ਕਿੱਥੇ ਡਾਹੀਏ ਵੈਰੀ ਗੁੱਡ ਕਿਉਂਕਿ ਕਮਰਾ ਇੱਕੋ ਹੀ ਹੈ ਨਾ ਬਹੁਤ ਅੱਛਾ ਲਓ ਜੀ ਸ਼ੁਕਰੀਆ ਇਹ ਸੀ ਮੁਸ਼ਾਇਰਾ ਤੇ ਹੁਣ ਇੱਕ ਤੁਹਾਡੇ ਪਸੰਦੀਦਾ ਗੀਤ ਇੱਕ ਪੰਜਾਬੀ ਫਿਲਮ ਆ ਰਹੀ ਹੈ ਸਾਡੀ ਜਿਸ ਦਾ ਨਾਂ ਹੈ ਜ਼ੋਰਾਵਰ ਉਹ ਸਰਦੂਲ ਭਾਜੀ ਹੋਰਾਂ ਨੇ ਸਰਦੂਲ ਸਿਕੰਦਰ ਪੁਰੀ